ਵਾਹਿਗੁਰੂ ਜੀ ਕਾ ਖਾਲਸਾ। ਮੈਂ ਪਹਿਲੀ ਵਾਰੀ ਕਿਸੇ ਵੀ ਕਲਾਕਾਰ ਨੂੰ ਸਾਹਮਣੇ ਬੈਠ ਕੇ ਸੁਣ ਰਿਹਾ। ਰਾਗੀ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਸੰਤ ਅਨੂਪ ਸਿੰਘ ਜੀ ਅਤੇ ਨਿਰੰਜਨ ਸਿੰਘ ਜੀ, ਜਾਂ ਦਰਬਾਰ ਸਾਹਿਬ ਦੇ ਕੀਰਤਨ ਤੋਂ ਇਲਾਵਾ ਅੱਜ ਤੱਕ ਮੈਂ ਨਹੀਂ ਸੁਣਿਆ ਕੁਛ। ਉਸਤਾਦ ਜੀ ਗਾਉਂਦੇ ਹੁੰਦੇ ਸੀ ਮੇਰੇ, ਉਹ ਗਾਣੇ ਜ਼ਰੂਰ ਮੈਂ ਸੁਣਦਾ ਸੀ, ਜਿਹੜੇ ਮੀਰਾ ਦੇ ਭਜਨ, ਜਿਹੜੇ ਰਾਗਾਂ ਵੀ ਸਿਖਾਉਂਦੇ ਸੀ। ਅੱਜ ਪਹਿਲਾ ਚਾਂਸ ਹੈ ਮੈਂ ਕਿ ਤੁਹਾਨੂੰ ਦੇਖ ਵੀ ਰਿਹਾ ਅਤੇ ਸੁਣ ਰਿਹਾ। ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ, ਪਰ ਮੈਨੂੰ ਠੰਡ ਪੈ ਰਹੀ ਹੈ। ਜਿੱਥੇ ਜਿੱਥੇ ਮੈਂ ਪੰਜਾਬ ਦੀ ਲੱਚਰ ਗਾਇਕੀ ਦੇਖਦਾ, ਸ਼ਾਇਦ ਉਮਰ ਤੁਹਾਡੀ ਮੇਰੇ ਤੋਂ ਛੋਟੀ ਹੈ, 43 ਸਾਲ ਦਾ ਮੈਂ, ਤੁਸੀਂ 30-32 ਦੇ ਹੋਵੋਗੇ। ਪਿਆਰਿਆ, ਜੋ ਪੰਜਾਬ ਦੇ ਮਾਹੌਲ ਨੇ, ਕੁੜੀ ਨੂੰ ਹੀ ਜਨਾਨੀ ਨੂੰ ਹੀ ਮਰੀ ਜਾਂਦੇ ਆ, ਰੋਈ ਜਾਂਦੇ ਆ, ਬਸ ਪਿੱਟੀ ਜਾਂਦੇ ਆ। ਜੱਟ ਦੀ ਗੰਡਾਸੀ ਅਤੇ ਜੱਟ ਦਾ ਇਹ ਅਤੇ ਜੱਟ ਦਾ ਉਹ, ਇੰਨੀ ਗੰਦੀ ਗਾਇਕੀ ਹੈ, ਬੱਚੇ ਵਿਗਾੜ ਰਹੀ ਹੈ, ਨਸ਼ੇ ਪੂਨੇ ਵਿੱਚ ਪਤਿਤ ਹੋ ਰਹੇ ਨੇ ਬੰਦੇ, ਇੰਨੇ ਹੜ੍ਹ ਵਿੱਚ ਇੰਨਾ ਪਿਆਰਾ ਜਿਹਾ ਚਿਹਰਾ ਲੈ ਕੇ, ਨਾਨਕ ਦੀ ਤਕੜੀ ਲੈ ਕੇ। ਮੈਂ ਕਦੀ ਵੀ ਕਿਸੇ ਦੀ ਉਸਤਤ ਕਰਨ ਨੂੰ ਰਾਜ਼ੀ ਨਹੀਂ, ਉਸਤਤ ਨਿੰਦਾ ਦਉ ਅਤੇ ਅੱਗ, ਪਰ ਮੈਂ ਤੁਹਾਡੀ ਉਸਤਤ ਨਹੀਂ ਕਰ ਰਿਹਾ ਸਰਦਾਰ ਜੀ। ਜੋ ਤੁਸੀਂ ਉਹ ਤੁਸੀਂ ਜਾਣੋ। ਉਹ ਇੱਕ ਵਾਰੀ ਫਿਰ ਧੁਨੀ ਲਾਈ ਬਾਬਾ, ਇਹ ਸਾਰੇ ਲਾਇਓ ਹੀ ਧੁਨੀ, ਉਹ ਲਾਇਓ। ਮੈਂ, ਮੇਰਾ ਬੜਾ ਮਨ ਸੀ, ਮੈਂ ਕਿਹਾ ਇਹ ਇੱਕ ਵਸਤ ਅਗੋਚਨ ਲੱਗੀ ਹੈ, ਵਸਤ ਅਗੋਚਰ ਭਾਈ, ਸੰਗਤ ਸਾਰੀ ਵਸਤ ਅਗੋਚਰ ਪਾਈ, ਕੱਟ ਦੀ ਪੱਖਾ ਸੁਮਾਈ, ਕੱਦ ਦੀ ਪਕੜਾ ਸੁਮਾਈ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਰੇ ਰਹੇ
ਮਾਹ ਪਸਾਇਆ ਰੇ ਨਾਮ ਤੇਰੇ ਕੀ ਉੱਠ ਕੇ ਬੰਦਿਆ ਨਾਮ ਧਿਆ ਲੈ ਨਾਲ ਗੁਰੂ ਦੇ ਪ੍ਰੀਤਾ ਪਾ ਲੈ ਉੱਠ ਕੇ ਬੰਦਿਆ ਨਾਮ